चंडीगढ़ पीजीआई में एक अजीबोगरीब मामला सामने आया है, जहां पर गायनी वार्ड में दाखिल एक महिला हरमीत कौर को अज्ञात युवती ने आकर कोई टीका लगा दिया था, जिसके कारण हरमीत कौर की हालत गंभीर बनी हुई है। मामले में पटियाला के राजपुरा निवासी पीड़ित की ननंद जतिंदर कौर की शिकायत पर सेक्टर 11 थाना पुलिस ने अज्ञात महिला के खिलाफ मुकदमा दर्ज कर लिया था। पुलिस ने अब इस मामले में चार लोगों को गिरफ्तार कर लिया है। गिरफ्तार लोगों में पीड़ित हरमीत कौर का भाई जसमीत सिंह, जीजा बूटा सिंह, जीजे का दोस्त मनदीप सिंह और टीका लगाने वाली औरत जसप्रीत कौर शामिल है। जसप्रीत कौर केयर टेकर का काम करती है और पुलिस ने बताया है कि पीड़िता का भाई उसकी लव मैरिज के गुस्से में था और अपनी बहन को जान से मारने के लिए उसने साजिश रची थी। चलिए जी, करिए। आज असी अपना एक सेंसेशनल केस होया सी पीजीआई चंडीगढ़ च, ਜਿਹੜਾ ਅਸੀਂ ਟਰੇਸ ਕੀਤਾ ਚੰਡੀਗੜ੍ਹ ਪੁਲਿਸ ਨੇ ਪੁਲਿਸ ਸਟੇਸ਼ਨ 11 ਦੀ ਟੀਮ DSP ਸੈਂਟਰਲ ਦੇ ਅੰਡਰ। ਸਾਡੇ ਕੋਲ ਇੱਕ ਕੰਪਲੇਂਟ ਆਈ ਸੀ 16 ਨਵੰਬਰ ਨੂੰ ਕਿ ਇੱਕ ਹਰਮੀਤ ਕੌਰ ਨਾਮ ਦੀ ਪੇਸ਼ੈਂਟ ਜਿਹੜੀ ਕਿ ਗਾਇਨੇ ਵਾਰਡ PGI ਚੰਡੀਗੜ੍ਹ ਵਿੱਚ ਦਾਖਲ ਸੀ, ਕੋਈ ਅਣਪਛਾਤੀ ਲੇਡੀ ਆ ਕੇ ਹਰਮੀਤ ਕੌਰ ਨੂੰ ਇੱਕ ਇੰਜੈਕਸ਼ਨ ਐਡਮਿਨਿਸਟਰ ਕਰਕੇ ਚਲੀ ਗਈ ਉੱਥੋਂ। ਹਰਮੀਤ ਕੌਰ ਦੀ ਸਿਸਟਰ ਇਨ ਲਾਅ ਉਹਦੇ ਨਾਲ ਸੀ। ਉਦੋਂ ਜਦੋਂ ਇਹ ਸ਼ੱਕੀ ਔਰਤ ਆਈ ਤਾਂ ਉਹਨੇ ਆਪਣੇ ਆਪ ਨੂੰ ਨਰਸ ਦੱਸ ਕੇ ਉਹਦੇ ਇੰਜੈਕਸ਼ਨ ਲਾਇਆ। ਉਹਦੀ ਸਿਸਟਰ ਇਨ ਲਾਅ ਦੇ ਸਵਾਲ ਜਵਾਬ ਕਰਨ 'ਤੇ ਉਹਨੇ ਕੋਈ ਸੈਟਿਸਫੈਕਟਰੀ ਜਵਾਬ ਨਹੀਂ ਦਿੱਤਾ ਅਤੇ ਉੱਥੋਂ ਛੇਤੀ 'ਚ ਉਹ ਇੰਜੈਕਸ਼ਨ ਲਾ ਕੇ ਉਹਨੂੰ ਭੱਜ ਗਈ। ਸ਼ੱਕ ਦੇ ਬਿਨਾਂ 'ਤੇ ਸਭ ਤੋਂ ਪਹਿਲੇ ਤਾਂ ਉਹਨਾਂ ਨੇ PGI ਦੀ ਅਥੋਰਟੀਜ਼ ਨੂੰ ਵੀ ਕੰਪਲੇਂਟ ਕੀਤੀ। ਸਾਨੂੰ ਦੋਨਾਂ ਜਗ੍ਹਾ ਤੋਂ ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ, ਅਸੀਂ 16 ਤਰੀਕ ਨੂੰ ਰਿਟਨ ਕੰਪਲੇਂਟ 'ਤੇ ਉਹਨਾਂ 'ਤੇ FIR ਦਰਜ ਕਰਤੀ ਸੀ ਅਨਨੋਨ ਅਕਿਊਜ਼ 'ਤੇ, ਅਣਪਛਾਤਿਆਂ 'ਤੇ। ਜਿਹੜੇ ਹਰਮੀਤ ਕੌਰ ਦੀ ਸਿਸਟਰ ਇਨ ਲਾਅ ਅਤੇ ਆਲੇ ਦੁਆਲੇ ਜਿੰਨੇ ਵੀ ਉੱਥੇ ਪੇਸ਼ੈਂਟ ਸੀ ਉਹਨਾਂ ਦੇ ਬਿਆਨ ਲਿਖੇ ਗਏ, ਜਿਹੜੀ ਲੇਡੀ ਸੀ ਜਿਹੜੀ ਐਡਮਿਨਿਸਟਰ ਕਰਕੇ ਗਈ ਉਹਦਾ ਹੁਲੀਆ ਪਤਾ ਕੀਤਾ ਗਿਆ, ਕੁਝ ਫੋਟੋਜ਼ ਉਹਦੀਆਂ ਸਰਫੇਸ ਹੋਈਆਂ ਜਿਹੜੀ ਆਮ ਤੌਰ 'ਤੇ ਕਹਿੰਦੇ ਆ ਵੀ ਉੱਥੇ ਦੇਖਣੀ ਪਾਈ ਗਈ ਸੀ ਥੋੜ੍ਹੇ ਦਿਨ ਤੋਂ, ਉਹਦੇ ਬੇਸਿਸ 'ਤੇ ਸਾਡੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹਾਂ ਅਤੇ ਬੜੀ ਛੇਤੀ ਉਸ ਲੇਡੀ ਨੂੰ ਅਰੈਸਟ ਕਰ ਲਿਆ। ਉਹ ਲੇਡੀ ਜਿਹੜੀ ਅਰੈਸਟ ਹੋਈ ਹੈ ਉਹਦਾ ਨਾਮ ਜਸਪ੍ਰੀਤ ਕੌਰ ਹੈ। ਜਸਪ੍ਰੀਤ ਕੌਰ ਨੇ ਜੋ ਹੁਣ ਸਾਰੀ ਸਾਜ਼ਿਸ਼ ਸਾਹਮਣੇ ਆਈ ਹੈ, ਜਸਪ੍ਰੀਤ ਕੌਰ ਨੇ ਜਿਹੜੀ ਪੇਸ਼ੈਂਟ ਹਰਮੀਤ ਕੌਰ ਦੇ ਬ੍ਰਦਰ ਜਸਮੀਤ ਸਿੰਘ ਉਹਦਾ ਸਕਾ ਭਾਈ ਹੈ, ਉਹਦੇ ਬਿਹੈਸਟ 'ਤੇ ਇਹ ਸਾਰੀ ਕਾਰਵਾਈ ਕੀਤੀ। ਹਰਮੀਤ ਸਿੰਘ ਜਿਹੜੀ ਸਾਡੀ ਵਿਕਟਿਮ ਲੇਡੀ ਹੈ ਉਹਦਾ ਸਕਾ ਬ੍ਰਦਰ ਹੈ, ਉਹਨੇ ਆਪਣੇ ਜਸਪ੍ਰੀਤ ਕੌਰ ਨੇ ਆਪਣੇ ਮਰਜ਼ੀ ਨਾਲ ਕਿਤੇ ਲਵ ਮੈਰਿਜ ਕੀਤੀ ਸੀ ਇੱਕ ਮੁੰਡਾ ਜਿਹਦਾ ਨਾਮ ਗੁਰਵਿੰਦਰ ਸਿੰਘ ਹੈ। ਫੈਮਿਲੀ ਦੀ ਮਰਜ਼ੀ ਤੋਂ ਬਿਨਾਂ ਉਹਨੇ ਵਿਆਹ ਕਰਨ ਦੇ ਕਾਰਨ ਜਿਹੜਾ ਬ੍ਰਦਰ ਹੈ ਜਸਪ੍ਰੀਤ ਕੌਰ ਦਾ, ਸਾਡੀ ਆਪਣਾ ਹਰਮੀਤ ਕੌਰ ਦਾ ਬ੍ਰਦਰ ਹੈ ਜਿਹੜਾ, ਉਹਨੇ ਉਹ ਬਦਲਾ ਲੈਣ ਲਈ ਅਤੇ ਉਹਨੂੰ ਜਾਨ ਤੋਂ ਮਾਰਨ ਲਈ ਆਪਣਾ ਇਹ ਇੰਜੈਕਸ਼ਨ ਜਿਹੜਾ ਐਡਮਿਨਿਸਟਰ ਕੀਤਾ। ਤਾਂ ਹੁਣ ਤੱਕ ਦੀ ਤਫਤੀਸ਼ 'ਚੋਂ ਇੱਕ ਔਨਰ ਕਿਲਿੰਗ ਦਾ ਦੀ ਅਟੈਂਪਟ ਕੀਤੀ ਹੈ। ਹਲੇ ਜਸਮੀਤ ਕੌਰ ਜਿਹੜੀ ਹਰਮੀਤ ਕੌਰ ਸਾਡੀ ਵਿਕਟਿਮ ਹੈ, ਹਲੇ ਉਹ ਵੈਂਟੀਲੇਟਰ 'ਤੇ ਹੈ, ਉਹਦੀ ਤਬੀਅਤ ਹਲੇ ਠੀਕ ਨਹੀਂ ਹੈ, ਨਾਜ਼ੁਕ ਦੱਸੀ ਜਾ ਰਹੀ ਹੈ ਡਾਕਟਰਾਂ ਵੱਲੋਂ। PGI ਦੇ ਡਾਕਟਰਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦੀ ਟ੍ਰੀਟਮੈਂਟ ਚੰਗੀ ਹੋ ਰਹੀ ਹੈ ਅਤੇ ਸਾਰਿਆਂ ਦੀ ਸੁਪਰਵਿਜ਼ਨ 'ਚ ਹੋ ਰਹੀ ਹੈ। ਇਸ ਕੋਨਸਪੀਰੇਸੀ 'ਚ 3 ਹੋਰ ਬੰਦੇ ਸਾਹਮਣੇ ਆਏ ਹੈ। ਸਭ ਤੋਂ ਪਹਿਲੇ ਤਾਂ ਸਾਡੀ ਜਸਪ੍ਰੀਤ ਕੌਰ ਜੀ ਨੇ ਐਡਮਿਨਿਸਟਰ ਕੀਤਾ, ਉਹਨੂੰ ਕੁਝ ਪੈਸੇ ਦਿੱਤੇ ਗਏ ਇਹਦੇ ਵੱਲੋਂ, ਇਹਦੇ ਬ੍ਰਦਰ ਵੱਲੋਂ ਜਸਮੀਤ ਸਿੰਘ ਵੱਲੋਂ ਜੋ ਰਾਜਪੁਰਾ ਪਟਿਆਲੇ ਦਾ ਰਹਿਣ ਵਾਲਾ ਹੈ, ਉਹ ਵੀ ਅਸੀਂ ਅਰੈਸਟ ਕਰ ਲਿਆ। ਜਸਮੀਤ ਸਿੰਘ ਨੇ ਜਿਹੜਾ ਡਰੱਗ ਸੋਰਸ ਕੀਤਾ ਹੈ, ਉਹ 2 ਮੁੰਡੇ ਬੂਟਾ ਸਿੰਘ ਅਤੇ ਮਨਦੀਪ ਸਿੰਘ ਤੋਂ ਸੋਰਸ ਕੀਤਾ ਸੀ। ਇਹ ਡਰੱਗ ਦਾ ਹਾਲੇ ਨਾਮ ਨਹੀਂ ਪਤਾ, ਇਹਦੀ ਨਾਮ ਅਤੇ ਕਿਸਮ ਡਾਕਟਰ ਉਹਦੇ ਬਲੱਡ ਟੈਸਟ ਦੀ ਰਿਪੋਰਟ ਤੋਂ ਹੀ ਸਾਨੂੰ ਦੱਸਣਗੇ, ਉਸ ਤੋਂ ਅੱਗੇ ਅਸੀਂ ਦੇਖਾਂਗੇ ਕਿ ਇਹਦਾ ਸੋਰਸ ਕੀ ਸੀ ਅਤੇ ਕਿੱਥੋਂ ਆਈ ਸੀ।
ਤੇ ਇਹ ਬੂਟਾ ਸਿੰਘ ਤੇ ਮਨਦੀਪ ਸਿੰਘ ਜਿਹੜੇ ਕਿ ਇਹਨਾਂ ਨੇ ਰਜਿੰਦਰਾ ਹਸਪੀਟਲ ਪਟਿਆਲਾ 'ਚੋਂ ਆਪਣੇ ਕੰਟੈਕਟਸ ਤੋਂ ਇਹ ਡਰੱਗ ਜਿਹੜਾ ਸੋਰਸ ਕਰਕੇ ਇਹਨੂੰ ਆਪਣਾ ਲੇਡੀ ਨੂੰ ਹਰਮੀਤ ਕੌਰ ਨੂੰ ਐਡਮਿਨਿਸਟਰ ਕੀਤਾ। ਤਾਂ ਹੁਣ ਤੱਕ ਦੀ ਤਫਤੀਸ਼ 'ਚੋਂ ਅਟੈਂਪਟ ਟੂ ਓਨਰ ਕਿਲਿੰਗ ਦਾ ਮਸਲਾ ਇਹ ਸਾਹਮਣੇ ਆਇਆ। 308 'ਚ ਅਸੀਂ ਕੇਸ ਦਰਜ ਕੀਤਾ ਸੀ, 308 IPC 'ਚ। ਹੁਣ ਹੋਰ ਤਫਤੀਸ਼ ਜਿੰਨੀਆਂ ਵੀ ਇਹਨਾਂ ਦੀ ਡਿਸਕਲੋਜਰ ਤੋਂ ਜੋ ਜੋ ਵੀ ਫੈਕਟ ਸਾਹਮਣੇ ਆਉਣਗੇ ਅਕੋਰਡਿੰਗਲੀ ਉਹਦੀ ਧਾਰਾ ਲਾਈ ਜਾਏਗੀ। ਚਾਰਾਂ ਬੰਦਿਆਂ ਨੂੰ ਅਰੈਸਟ ਕਰਕੇ ਪੂਰੀ ਕੌਨਸਪਰੇਸੀ ਅਨਰੈਵਲ ਹੋ ਗਈ। ਕੋਈ ਵੀ ਇਸ ਤਰ੍ਹਾਂ ਦਾ ਬੰਦਾ ਨਹੀਂ ਜਿਹੜਾ ਹਲੇ ਅਰੈਸਟ ਕਰਨਾ ਬਾਕੀ ਹੋਵੇ ਦੇ ਕੇਸ 'ਚ। ਹੋਰ ਵੀ ਜੇ ਕੋਈ ਤਫਤੀਸ਼ 'ਚ ਸਾਹਮਣੇ ਆਏਗਾ ਉਹਦੇ ਬਾਰੇ ਅਸੀਂ ਤੁਹਾਨੂੰ ਟਾਈਮ ਟੂ ਟਾਈਮ ਜਾਣੂ ਕਰਾਉਂਦੇ ਰਹਾਂਗੇ। ਜਸਪ੍ਰੀਤ ਕੌਰ ਜੀ ਸੈਫੀਪੁਰ ਖੁਰਦ ਸੰਗਰੂਰ ਦੀ ਰਹਿਣ ਵਾਲੀ ਹੈ ਅਤੇ ਜਿਵੇਂ ਕੇਅਰ ਟੇਕਰ ਅਤੇ ਹੈਲਪਰ ਹੁੰਦੇ ਆ, 20 ਸਾਲ ਦੀ ਉਮਰ ਹੈ ਅਤੇ ਇਹ ਪ੍ਰਾਈਵੇਟ ਕੇਅਰ ਟੇਕਰ ਦੇ ਤੌਰ 'ਤੇ ਲੋਕਾਂ ਦੀ ਹੈਲਪ ਕਰਦੀ ਹੈ, ਇਸ ਕਰਕੇ ਇਹਨੇ ਥੋੜ੍ਹੀ ਬਹੁਤੀ ਟ੍ਰੇਨਿੰਗ ਇੰਜੈਕਸ਼ਨ ਦੀ ਲਿੱਤੀ। ਬੂਟਾ ਸਿੰਘ ਵੀ ਰਾਜਪੁਰੇ ਅਤੇ ਪਟਿਆਲੇ ਤੋਂ ਹੀ ਹੈ ਅਤੇ ਇਹਨਾਂ ਦਾ ਰੈਲੇਟਿਵ ਹੀ ਲੱਗਦਾ, ਜੀਜਾ ਲੱਗਦਾ। ਦੇਖੋ ਆਲਰੇਡੀ ਕਿਉਂਕਿ ਉਹ ਐਡਮਿਟਿਡ ਸੀ ਤਾਂ ਇਹਨਾਂ ਨੇ ਸੋਚਿਆ ਵੀ ਆਪਾਂ ਕਿਵੇਂ ਕੋਈ ਨਾ ਕੋਈ ਉਹਦਾ ਸੈਬੋਟਾਜ ਕਰੀਏ ਉਹਦੀ ਹੈਲਥ ਨੂੰ। ਉਹ ਆਲਰੇਡੀ ਐਡਮਿਟਿਡ ਸੀ ਤਾਂ ਇਹਨਾਂ ਨੇ ਪਲਾਨ ਬਣਾਇਆ ਵੀ ਉੱਥੇ ਹੀ ਅਸੀਂ ਕੁਛ ਨਾ ਕੁਛ ਇਹਨੂੰ ਪੇਸ਼ੈਂਟ ਦੇ ਰੂਪ 'ਚ ਕੋਈ ਨਰਸ ਦੇ ਰੂਪ 'ਚ ਕੋਈ ਜਾਵੇ ਕੁੜੀ ਅਤੇ ਉੱਥੇ ਹੀ ਕੁਛ ਇਹਨੂੰ ਦੇ ਦਈਏ ਤਾਂ ਕਿ ਸ਼ੱਕ ਵੀ ਨਾ ਹੋਵੇ ਅਤੇ ਆਪਣਾ ਕੰਮ ਵੀ ਹੋ ਜਾਵੇ। ਜਸਪ੍ਰੀਤ ਕੌਰ ਨੇ ਬਿਲਕੁਲ ਜਾਣ ਕੇ ਜੀ ਇਹਨਾਂ ਨਾਲ ਕੌਨਸਪਿਰੇਸੀ ਦਾ ਹਿੱਸਾ ਬਣ ਕੇ ਉਸ ਤੋਂ ਪੈਸੇ ਲੈ ਕੇ ਉਹਨੇ ਇੰਜੈਕਸ਼ਨ ਲਾਇਆ ਉਹਦੇ। ਉਹ ਮੈਂ ਤੁਹਾਨੂੰ ਦੱਸ ਰਹੀ ਹਾਂ ਜੀ, ਹਲੇ ਇਹਨਾਂ ਦੀ ਡਿਸਕਲੋਜਰ, ਇਹ ਅੱਜ ਹੀ ਸਾਰੇ ਬੰਦੇ ਅਰੈਸਟ ਹੋਏ ਹੈ ਅੱਜ ਤੇ। ਹਾਂਜੀ ਇੱਕ ਮਿੰਟ ਮੈਂ ਉਹਨਾਂ ਦਾ ਆਨਸਰ ਦੇ ਦਾਂ ਪਹਿਲੇ ਜੀ। ਅੱਜ ਹੀ ਸਾਰੇ ਬੰਦੇ ਅਰੈਸਟ ਹੋਏ ਆ। ਇਹ ਜਿਹੜਾ ਵੀ ਇਹਦੇ ਲਈ ਡਿਸਕਲੋਜਰ 'ਚ ਇੱਕ ਤਾਂ ਆਏਗਾ ਵੀ ਕਿਹੜਾ ਡਰੱਗ ਐਡਮਿਨਿਸਟਰ ਕੀਤਾ ਸੀ, ਦੂਜਾ ਸੋਰਸ ਜਿੱਥੋਂ ਹੋਇਆ ਸੀ, ਜੇ ਕਿਸੇ ਕੈਮਿਸਟ ਤੋਂ ਲਿੱਤਾ ਜਾਂ ਕਿਸੇ ਸਰਕਾਰੀ ਉਸ ਤੋਂ ਇਹਨਾਂ ਨੇ ਸਾਈਫਨ ਆਫ ਕਰਕੇ ਕੀਤਾ, ਉਹਦੀ ਹੁਣ ਤਫਤੀਸ਼ ਅਸੀਂ ਚੱਲੇਗੀ। ਉਹਨੂੰ ਅਸੀਂ ਮੈਚ ਕਰਾਂਗੇ, ਜਿਹੜੇ ਬਲੱਡ ਟੈਸਟ ਰਿਪੋਰਟ ਸਾਨੂੰ PGI ਵੱਲੋਂ ਮਿਲੇਗੀ ਉਹਦੇ ਨਾਲ ਮੈਚ ਕਰਾਂਗੇ। ਹਾਂਜੀ ਜਸਪ੍ਰੀਤ ਕੌਰ ਨੇ ਹਲੇ ਤੱਕ ਅਸੀਂ ਤਫਤੀਸ਼ ਕਰ ਰਹੇ ਹਾਂ ਜੀ, ਬਟ ਸਾਨੂੰ ਇੰਨਾ ਪਤਾ ਕਿ ਕੁਛ ਨਾ ਕੁਛ ਮੋਨੀਟਰੀ ਹੈਲਪ ਲੈ ਕੇ ਹੀ ਉਹਨੇ ਕੀਤਾ, ਉਹ ਅਸੀਂ ਹਲੇ ਡਿਟੇਲ ਲੈ ਰਹੇ ਹਾਂ ਇਹਨਾਂ ਤੋਂ। ਇਹ ਚਾਰੋਂ ਜਸਪ੍ਰੀਤ ਕੌਰ ਸੰਗਰੂਰ ਤੋਂ ਅਰੈਸਟ ਹੋਈ ਹੈ ਤੇ ਬਾਕੀ ਅਕਿਊਜ਼ ਜਿਹੜੇ ਹੈ ਪਟਿਆਲੇ ਤੋਂ ਅਰੈਸਟ ਹੋਏ, ਰਾਜਪੁਰੇ ਪਟਿਆਲੇ। ਹਲੇ ਤੱਕ ਦੇਖੋ ਹੁਣ ਤੱਕ ਦੀ ਤਫਤੀਸ਼ 'ਚ ਕੁਛ ਨਹੀਂ ਆਇਆ, ਕਿਉਂਕਿ ਫੈਮਿਲੀ ਇਸ਼ੂ ਹੈ ਅਤੇ ਓਨਰ ਅਟੈਂਪਟ ਟੂ ਓਨਰ ਕਿਲਿੰਗ ਦਾ ਇਸ਼ੂ ਹੈ ਤਾਂ ਇਹਨਾਂ ਨੇ ਅਟੈਂਪਟ ਕਰਨ ਦੀ ਕੋਸ਼ਿਸ਼ ਕੀਤੀ ਸੀ। ਐਸ ਸੱਚ ਕ੍ਰਿਮੀਨਲ ਬੈਕਗਰਾਉਂਡ ਹਲੇ ਤੱਕ ਕੋਈ ਨਹੀਂ, ਇਹਨਾਂ ਦੇ ਰਹਿਸ਼ੀ ਥਾਣਿਆਂ ਤੋਂ ਅਸੀਂ ਪਤਾ ਕਰਾਂਗੇ। ਹਲੇ ਤੱਕ ਦੇਖੋ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਆਇਆ ਕਿ ਉੱਥੋਂ ਲਿਆ ਹੋ ਸਕਦਾ ਹੈ, ਹਲੇ ਹਲੇ ਕਨਫਰਮਡ ਨਹੀਂ ਹੈ। ਇਹਨਾਂ ਨੂੰ ਪੁੱਛਾਂਗੇ ਜੇ ਲਿੱਤਾ ਤਾਂ ਕਿਹੜੇ ਡਿਪਾਰਟਮੈਂਟ 'ਚੋਂ, ਕਿਸੇ ਕੈਮਿਸਟ ਤੋਂ ਕਿੱਥੋਂ ਲਿੱਤਾ, ਉਹ ਸਾਰਾ ਆਪਾਂ ਤਫਤੀਸ਼ ਕਰਾਂਗੇ ਹਲੇ। ਨਹੀਂ ਬਿਲਕੁਲ ਜੀ, ਜੇ ਪੈਸੇ ਲੈ ਕੇ ਕਰ ਰਹੀ ਹੈ ਤੇ ਪੂਰੀ ਕੌਨਸਪਿਰੇਸੀ ਦਾ ਹਿੱਸਾ ਬਣ ਕੇ ਕੀਤੀ ਹੈ ਤੇ ਉਹ ਬਿਲਕੁਲ ਕੋ ਅਕਿਊਜ਼ਡ ਹੈ ਤੇ ਬਰਾਬਰ ਉਹਨੂੰ ਆਪਾਂ ਉਹਦਾ ਓਨੀ ਕਨਾਈਵੈਂਸ ਬਣਦੀ ਜਿੰਨੀ ਬਾਕੀ ਅਕਿਊਜ਼ ਦੀ ਬਣਦੀ। ਇਨਵੈਸਟੀਗੇਸ਼ਨ 'ਚ ਪਤਾ ਲੱਗਿਆ ਕਿ ਜਸਪ੍ਰੀਤ ਕੌਰ ਆਫਟਰ ਇਹ ਸਾਰੀ ਵਾਰਦਾਤ ਨੂੰ ਅੰਜਾਮ ਦੇ ਕੇ ਕਿੱਥੇ ਜਿਹੜੀ ਹੈਗੀ ਉਹ ਲੁਕ ਗਈ ਜਾ ਕੇ। ਹਾਂਜੀ ਬਿਲਕੁਲ, ਆਪਣੇ ਆਪ ਨੂੰ ਇਹਨੇ ਲੁਕਾਉਣ ਵਾਸਤੇ ਇੱਧਰ ਉੱਧਰ ਜਗ੍ਹਾ ਗਈ ਹੈ ਸਾਰੀ, ਅਸੀਂ ਇਹਦੀ ਪ੍ਰੋਪਰ ਲੋਕੇਸ਼ਨ ਟਰੇਸਿੰਗ ਕੀਤੀ ਹੈ, ਇਹਨੂੰ ਫੋਲੋ ਕਰਕੇ ਅਸੀਂ ਸਾਰੀ ਟੀਮ ਨੇ ਲੰਬਾ ਫੋਲੋਅਪ ਕਰਕੇ ਇਹਨੂੰ ਸੰਗਰੂਰ ਤੋਂ ਅਰੈਸਟ ਕੀਤਾ। ਜੀ ਜੀ ਦੇਖੋ ਜੋ ਜੋ PGI ਦੀ ਅਥਾਰਟੀਜ਼ ਹੁਣ ਜਦੋਂ ਐਡਮਿਨਿਸਟਰ ਕਰਕੇ ਚਲੀ ਗਈ ਫਿਰ ਤਾਂ ਪੁਲਿਸ ਦਾ ਕੰਮ ਹੈ, ਸਾਡੀ ਟੀਮਾਂ ਪੂਰੀ ਲੱਗੀਆਂ ਹੋਈਆਂ ਸੀ। ਹੁਣ ਸਾਨੂੰ ਉਹਦੀ ਮੈਡੀਕਲ, ਇੱਕ ਤਾਂ ਮੈਡੀਕਲ ਅਟੈਂਸ਼ਨ ਉਹਨੂੰ ਇਮੀਡੀਏਟਲੀ ਮਿਲੀ ਹੈ PGI ਵੱਲੋਂ, ਦੂਸਰਾ ਇਨਵੈਸਟੀਗੇਸ਼ਨ ਲਈ ਉਹਦੇ ਡਰੱਗ ਦਾ ਸੋਰਸ ਜਿਹੜਾ ਟਾਈਪ ਜਿਹੜੀ ਆ ਉਹ ਵੀ ਅਸੀਂ ਸਰਟਨ ਕਰਾਂਗੇ, ਉਹ ਵੀ PGI ਸਾਡੀ ਮਦਦ ਕਰ ਰਹੇ ਉਹਦੇ 'ਚ। ਮੈਮ ਇਹਦੇ ਵਿੱਚ ਪਹਿਲਾ ਮਾਮਲਾ ਹੈਗਾ PGI ਦੇ ਵਿੱਚ, ਤੇ ਕੋਈ ਕੋਆਰਡੀਨੇਸ਼ਨ ਕੀਤੀ ਜਾ ਰਹੀ ਹੈ ਤੁਹਾਡੇ ਵੱਲੋਂ PGI ਐਡਮਿਨਿਸਟ੍ਰੇਸ਼ਨ ਦੇ ਨਾਲ, ਕਿਉਂਕਿ
ਸਿਕਿਉਰਿਟੀ ਗਾਰਡਸ ਵੀ ਹੁੰਦੇ ਆ, ਰਾਤ ਦੇ ਟਾਈਮ ਨਰਸਿੰਗ ਆਫੀਸਰਸ ਵੀ ਹੁੰਦੇ ਆ, ਲੇਕਿਨ ਬੜਾ ਹੈਰਾਨ ਕਰ ਦੇਣ ਵਾਲਾ ਹੈ ਕਿ ਆਈ ਉੱਥੋਂ ਲਾ ਕੇ ਇੰਜੈਕਸ਼ਨ ਚੱਲੀ। ਦੇਖੋ ਐਡਮਿਨਿਸਟ੍ਰੇਸ਼ਨ ਵਾਲਾ ਪਾਰਟ PGI ਦੀ ਅਥਾਰਟੀਜ਼ ਹੀ ਬੈਟਰ ਆਨਸਰ ਕਰ ਸਕਦੀਆਂ, ਸਾਡਾ ਇਨਵੈਸਟੀਗੇਸ਼ਨ ਤੱਕ ਮਸਲਾ ਸੀ। ਹੋਰ ਵੀ ਅਸੀਂ ਜਿਹੜੀ ਮੈਂ ਤੁਸੀਂ ਕਿਹਾ ਫਿਊਚਰ 'ਚ ਵੀ ਕੋਆਰਡੀਨੇਸ਼ਨ ਦੀ ਹੋਰ ਕੋਈ ਟੈਕਨੀਕ ਬਣਾਵਾਂਗੇ, ਜੇ ਉਹਨਾਂ ਨੂੰ ਕੋਈ ਸਾਡੇ ਤੋਂ ਹੈਲਪ ਚਾਹੀਦੀ ਉਹ ਵੀ ਅਸੀਂ ਐਕਸਟੈਂਡ ਕਰਾਂਗੇ। ਥੈਂਕ ਯੂ। ਉਸ 'ਚ ਜੀ ਆਪਾਂ ਬਿਲਕੁਲ ਸਾਡੀ ਤਫਤੀਸ਼ ਪੂਰੀ ਜਾਰੀ ਹੈ। ਹਾਲੇ ਤੱਕ ਜੋ ਸਾਹਮਣੇ ਆਇਆ ਹੈ ਕਿ ਜਿਹੜੀ ਵੱਡੀ ਕੁੜੀ ਸੀ ਉਹ ਇੱਕ ਮੇਜਰ ਹੈ, ਮਾਈਨਰ ਨਹੀਂ ਹੈ। ਉਹ ਜਦੋਂ ਘਰੋਂ ਜਾਂਦੀਆਂ ਆਪਣੀ ਮਰਜ਼ੀ ਨਾਲ ਉਹ ਗੁੜੀ ਗਈ ਹੈ ਅਤੇ ਆਪਣੀ ਛੋਟੀ ਭੈਣ ਨੂੰ ਨਾਲ ਲੈ ਕੇ ਗਈ ਹੈ। ਅਤੇ ਕਿਉਂਕਿ ਇੱਕ ਮੇਜਰ ਬੱਚਾ ਜਿਹੜਾ 18 ਸਾਲ ਤੋਂ ਉੱਪਰ ਹੋਵੇ, ਔਰ ਕਿਉਂਕਿ ਆਪਣੀ ਮਰਜ਼ੀ ਨਾਲ ਘਰੋਂ ਗਏ ਹੈ ਅਤੇ ਆਪਣੇ ਆਪ ਨੂੰ ਕਿਤੇ ਨਾ ਕਿਤੇ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੈ, ਇਸ ਕਰਕੇ ਉਹਨਾਂ ਨੂੰ ਲੱਭਣ 'ਚ ਹਲੇ ਟਾਈਮ ਲੱਗ ਰਿਹਾ ਹੈ। ਜੀ ਜੀ, ਪਹਿਲੇ ਵੀ ਹਿਸਟਰੀ ਰਹੀ ਹੈ ਜੀ, ਪਹਿਲੇ ਉਹ ਅੰਬਾਲੇ ਉਹਨਾਂ ਦੀ ਭੂਆ ਰਹਿੰਦੀ ਸੀ, ਪਹਿਲੇ ਭੱਜ ਕੇ ਉਹਨਾਂ ਕੋਲ ਚਲੀ ਗਈ ਸੀ। ਉਹਨਾਂ ਨੇ ਰਿਕੁਐਸਟ ਕੀਤੀ ਭੂਆ ਨੂੰ ਕਿ ਅਸੀਂ ਘਰ ਨਹੀਂ ਜਾਣਾ ਚਾਹੁੰਦੇ, ਇਸ ਕਰਕੇ ਤੁਸੀਂ ਕਿਸੇ ਨੂੰ ਦੱਸਿਓ ਨਾ। ਬਟ ਬੀਂਗ ਅ ਫੈਮਿਲੀ ਮੈਂਬਰ ਉਹਨਾਂ ਨੇ ਗੱਲ ਕਰਕੇ ਉਹਨਾਂ ਨੂੰ ਰਿਪੈਟਰੀਏਟ ਕਰਤਾ ਸੀ। ਵਾਪਸ ਆ ਕੇ ਦੱਸਿਆ ਜਾਂਦਾ ਹੈ ਕਿ ਘਰੇਲੂ ਹਾਲਾਤਾਂ ਕਰਕੇ ਉਹ ਦੁਬਾਰਾ ਪਰੇਸ਼ਾਨ ਹੋ ਕੇ ਦੁਬਾਰਾ ਗਈ। ਹਾਲੇ ਤੱਕ ਤਾਂ ਇਹੀ ਤਫਤੀਸ਼ ਸਾਹਮਣੇ ਆਇਆ ਕਿ ਘਰ ਜੋ ਡੋਮੈਸਟਿਕ ਵਾਇਲੈਂਸ ਦੀ ਕੰਪਲੇਂਟ ਘਰ 'ਚ ਆ ਰਹੀ ਹੈ ਉਹਦੇ ਕਰਕੇ ਇਹਨਾਂ ਦਾ ਇਸ ਤਰ੍ਹਾਂ ਹੋਇਆ। ਹਾਲੇ ਤੱਕ ਮੈਡਮ ਕੋਈ ਕੰਪਲੇਂਟ ਪੈਂਡਿੰਗ ਨਹੀਂ ਹੈ, ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਕੰਪਲੇਂਟ ਨਾ ਤਾਂ ਕੁੜੀਆਂ ਵੱਲੋਂ ਕਦੀ ਥਾਣੇ 'ਚ ਆਈ ਹੈ, ਨਾ ਸਾਨੂੰ ਐਲੀਗੇਸ਼ਨ ਕੋਈ ਸੁਣਨ ਨੂੰ ਮਿਲੀ ਹੈ ਇਸ ਤਰ੍ਹਾਂ। ਨਹੀਂ ਬਿਲਕੁਲ ਨਹੀਂ ਜੀ, CCTV ਬਿਲਕੁਲ ਕਲੀਅਰ ਹੈ ਸਾਡੇ ਕੋਲ, ਔਨ ਰਿਕਾਰਡ ਹੈ, ਕੁੜੀਆਂ ਆਪੇ ਨਿਕਲ ਕੇ ਘਰੋਂ ਗਈਆਂ ਕੋਈ ਵੀ ਡਾਇਰੈਕਸ਼ਨ ਲਈ। ਇੱਕ ਆਟੋ ਰਿਕਸ਼ਾ ਉਹਨਾਂ ਨੇ ਜ਼ਰੂਰ ਲਿੱਤਾ ਸੀ, ਆਟੋਜ਼ ਦੀ ਵੀ ਅਸੀਂ 100 ਤੋਂ ਉੱਪਰ ਆਟੋਜ਼ ਨੂੰ ਇਨਵੈਸਟੀਗੇਟ ਇੰਟੈਰੋਗੇਟ ਕਰ ਚੁੱਕੇ ਹਾਂ ਅਤੇ ਉਹਨਾਂ 'ਚੋਂ ਹਾਲੇ ਤੱਕ ਕੋਈ ਸਾਹਮਣੇ ਨਹੀਂ ਆਈ ਗੱਲ। ਇੱਕ 18-20 ਸਾਲ ਦਾ ਬੱਚਾ ਜੇ ਆਪਣੇ ਆਪ ਨੂੰ ਲੁਕੋ ਰਿਹਾ ਬੜਾ ਔਖਾ ਹੋ ਜਾਂਦਾ ਹੈ, ਬਟ ਸਾਡੀ ਟੀਮਸ ਫਿਰ ਵੀ ਲੱਗੀਆਂ ਹੋਈਆਂ। ਤਾਜ਼ਾ ਅਪਡੇਟਸ ਔਰ ਬੜੀ ਖਬਰੋਂ ਕੇ ਲਈ ਸਬਸਕ੍ਰਾਈਬ ਕਰੇਂ ਅੱਜ ਪ੍ਰਕਾਸ਼ TV ਔਰ ਬੈਲ ਆਈਕਨ ਦਬਾਨਾ ਨਾ ਭੁਲੇਂ।